सुखविंदर सिंह का मेरा नाम ते ओहदा इंस्पैक्टर जनरल इंस्पैक्टर कृष्णापुरी मोहल्ले दे विच 15 20 मकानां नूं पीड़ां आ चुकियां ने की कहोगे उत्थे मौका देखिया होया ते पहलां उत्थे मतलब जिहड़ी नाली सी उत्थे पाइप पवाता सीगा ते हुण बाकी आ जिहड़ा दुबारा मौका देख के ਉਹਦਾ ਜਿਹੜਾ ਮਸਲਾ ਹੱਲ ਛੇਤੀ ਕਰਨ ਦੀ ਕੋਸ਼ਿਸ਼ ਕਰ ਤੁਹਾਨੂੰ ਕੀ ਲੱਗਦਾ ਉੱਥੇ ਪ੍ਰੋਬਲਮ ਕੀ ਸਮੱਸਿਆ ਕੀ ਆਈ ਹੋਈ ਤੁਹਾਨੂੰ ਕੀ ਲੱਗਦਾ ਉੱਥੇ ਦੇਖਿਆ ਜਾਂਚ ਉੱਥੇ ਜ਼ਿਆਦਾ ਪ੍ਰੋਬਲਮ ਇਹ ਆ ਵੀ ਉੱਥੇ ਸੜਕਾਂ ਨੇ ਜਿਹੜੀਆਂ ਉਹ ਦਬੀਆਂ ਹੋਈਆਂ ਨੇ ਇੱਟਾਂ ਉੱਟਾਂ ਦਬੀਆਂ ਹੋਈਆਂ ਨੇ ਉਹਦੇ ਕਰਕੇ ਪਾਣੀ ਆ ਜਿਹੜਾ ਥੱਲੇ ਲੀਕੇਜ ਹੋ ਰਿਹਾ ਉਹਨਾਂ ਨੇ ਵੀ ਕਿਹਾ ਵੀ ਜੇਕਰ ਨਾ ਠੀਕ ਹੋਇਆ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹਾਂਜੀ ਤੁਸੀਂ ਇਹ ਕੋਈ ਕਤਲ ਠੀਕ ਕਰਵਾ ਦੋਗੇ ਲੋਕਾਂ ਦੇ ਮਸਲੇ ਨੂੰ ਕਤਲ ਜਲਦ ਤੋਂ ਜਲਦ ਠੀਕ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ ਨੋਵੈਂਸ ਦੁਆਰੇ ਹਾਂਜੀ ਮੈਂ NGO ਪ੍ਰੈਜ਼ੀਡੈਂਟ ਰੇਨੂ ਬੈਂਸ ਮੱਛਵਾੜਾ ਤੋਂ ਕ੍ਰਿਸ਼ਨਾਪੁਰੀ ਮੁਹੱਲੇ ਤੋਂ ਬੋਲ ਰਹੀ ਹਾਂ ਇੱਥੇ ਸਾਡੇ ਬਹੁਤ ਜ਼ਿਆਦਾ ਪ੍ਰੋਬਲਮ ਆਈ ਹੋਈ ਐਕਚੁਅਲੀ ਜਿਹੜੇ ਗਟਰਸ ਹੈਗੇ ਸਾਈਡ ਤੋਂ ਨਾ ਕੱਚੇ ਹੈਗੇ ਆ ਬਿਲਕੁਲ ਹੀ ਉਹਦੇ ਨਾਲ ਲੋਕਾਂ ਦੇ ਘਰੇ ਬੈਠਣੇ ਸ਼ੁਰੂ ਹੋ ਗਏ ਸਾਡੇ ਮੁਹੱਲੇ 'ਚ ਘੱਟ ਤੋਂ ਘੱਟ 10-15 ਘਰ ਹੈਗੇ ਜਿਹੜੇ ਵੀ ਉਹ ਜ਼ਿਆਦਾ ਹੀ ਬੈਠ ਗਏ ਉਹਨਾਂ ਨਾਲ ਜ਼ਿਆਦਾ ਹੀ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ ਔਰ 3-4 ਦਿਨ ਹੋ ਗਏ ADC ਮੈਡਮ ਆਏ ਸੀਗੇ ਉਹਨਾਂ ਨਾਲ ਸਾਡੀ ਗੱਲ ਹੋਈ ਅਸੀਂ ਉਹਨਾਂ ਦੇ ਨੌਲੇਜ 'ਚ ਵੀ ਇਹ ਗੱਲ ਲਿਆ ਕੇ ਦਿੱਤੀ ਹੈ ਵੀ ਮੈਡਮ ਇਹ ਸਾਡੇ ਘਰ ਬੈਠ ਰਿਹਾ ਖੈਰ ਉਹਨਾਂ ਨੇ ਸਾਨੂੰ ਥੋੜ੍ਹਾ ਜਿਹਾ ਕਿਹਾ ਵੀ ਕੋਈ ਨਾ ਮੈਡਮ ਦੇਖਦੇ ਹਾਂ ਹੁਣ ਹਜੇ ਤੱਕ ਤਾਂ ਕੁਛ ਹੋਇਆ ਨਹੀਂ ਹੈ ਹੁਣ ਦੇਖਦੇ ਅੱਗੇ ਉਹ ਸਭ ਨਾਲ ਗੱਲ ਕਰਦੇ ਹਾਂ ਕੀ ਹੁੰਦਾ ਪਰ ਮੇਰਾ ਖੁਦ ਦਾ ਘਰ ਬੈਠ ਗਿਆ ਮੈਂ ਵੀ 4-5 ਲੱਖ ਰੁਪਏ ਲਾ ਕੇ ਹੁਣ ਆਪਣਾ ਘਰ ਠੀਕ ਕਰਵਾਇਆ ਸਾਰਾ ਹੁਣ ਵੀ ਮਤਲਬ ਜਿਹੜੇ ਗਟਰ ਹੈ ਉਹਨਾਂ ਦੀ ਪ੍ਰੋਬਲਮ ਸਾਨੂੰ ਤਾਂ ਜ਼ਿਆਦਾ ਲੱਗ ਰਹੀ ਹੈ ਬਾਕੀ ਹੁਣ ਦੇਖਦੇ ਕੀ ਕਰਦੇ ਵੈਸੇ ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਵੱਧ ਤੋਂ ਵੱਧ ਘੱਟ ਤੋਂ ਘੱਟ ਟਾਈਮ 'ਚ ਵੱਧ ਤੋਂ ਵੱਧ ਕੰਮ ਕੀਤਾ ਜਾਵੇ ਔਰ ਸਾਰੇ ਲੋਕਾਂ ਨੂੰ ਫੈਸਿਲਿਟੀ ਦਿੱਤੀ ਜਾਵੇ ਸਾਰੇ ਦੀ ਇਹ ਨਾਲੀਆਂ ਇਹਦੇ ਨਾਲ ਤਾਂ ਸਭ ਵਧੀਆ ਸਾਨੂੰ ਤਾਂ ਵਧੀਆ ਲੱਗਦਾ ਕਿ ਚੈਂਬਰ ਤੋੜ ਕੇ ਨਾਲੀਆਂ ਹੀ ਬਣਾ ਦਿੱਤੀਆਂ ਜਾਣ ਕਿਉਂਕਿ ਪਹਿਲੇ ਨਾਲੀਆਂ ਸੀਗੀਆਂ ਉਸ ਨਾਲ ਸਾਨੂੰ ਪ੍ਰੋਬਲਮ ਨਹੀਂ ਆ ਰਹੀ ਸੀਗੀ ਜਦੇ ਚੈਂਬਰ ਬਣੇ ਆ ਗਟਰ ਬਣੇ ਆ ਜਦੇ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਮੇਰਾ ਨਾਮ ਊਸ਼ਾ ਚੋਪੜਾ ਹੈ ਵਾਈਫ ਆਫ ਪ੍ਰਮੋਦ ਚੋਪੜਾ ਅਸੀਂ ਕ੍ਰਿਸ਼ਨਾਪੁਰੀ ਮੁਹੱਲੇ ਵਿੱਚ ਰਹਿੰਦੇ ਹਾਂ ਸਾਡੇ ਜਿਹੜਾ ਬਾਹਰ ਸੀਵਰੇਜ ਤੋਂ ਪਾਣੀ ਸਾਡੀਆਂ ਕੰਧਾਂ ਵਿੱਚ ਪੈ ਰਿਹਾ ਆ ਜਿਹਦੇ ਨਾਲ ਸਾਡੀਆਂ ਸਾਰੀਆਂ ਕੰਧਾਂ ਵਿੱਚ ਤੇੜਾਂ ਆ ਗਈਆਂ ਇੱਥੋਂ ਤੀਕਰ ਕਿ ਕਮਰਿਆਂ ਦੇ ਫਰਸ਼ ਵੀ ਦਬਣੇ ਸ਼ੁਰੂ ਹੋ ਗਏ ਅਸੀਂ ਕਮੇਟੀ ਦਫ਼ਤਰ ਬਹੁਤ ਵਾਰ ਕਿਹਾ ਕੰਪਲੇਂਟ ਲਿਖਵਾਈ ਉਹਨਾਂ ਨੇ ਇਹ ਕਿਹਾ ਕਿ ਅਸੀਂ ਕਰ ਦਿੰਦੇ ਹਾਂ ਲੇਕਿਨ ਉਹ ਥੋੜ੍ਹਾ ਜਿਹਾ ਇੱਕ ਵਾਰ ਕਹਿ ਕੇ ਲੇਬਰ ਭੇਜ ਦਿੱਤੀ ਥੋੜ੍ਹਾ ਕਰਕੇ ਉਹ ਉੱਥੇ ਮਾੜਾ ਜਿਹਾ ਖੂੰਜਾ ਉਹ ਫਿਰ ਉੱਥੇ ਦਾ ਉੱਥੇ ਦਾ ਹੀ ਖੜਾ ਆ ਫਿਰ 2-4 ਵਾਰ ਅਸੀਂ ਕੰਪਲੇਂਟ ਕੀਤੀ ਪਰ ਕੋਈ ਸੁਣਵਾਈ ਨਹੀਂ ਹੁਣ ਸਾਡੇ ਕੋਲ ਰਿਕੁਐਸਟ ਹੈ ਕਿ ਜੇ ਹੋ ਸਕੇ ਤਾਂ ਸਾਡਾ ਇਹ ਮਸਲਾ ਹੱਲ ਕੀਤਾ ਜਾਵੇ ਜਿਹੜੀਆਂ ਕੰਧਾਂ ਕਈ ਵਾਰ ਆਨੂੰ ਸੁੱਤੇ ਵੀ ਡਰ ਲੱਗਦਾ ਕਿ ਕਿਤੇ ਕੁਛ ਹੋ ਨਾ ਜਾਏ ਜਦੋਂ ਬਾਰਿਸ਼ ਆਉਂਦੀ ਆ ਲੈਂਟਰ ਵੀ ਦਬਣੇ ਸ਼ੁਰੂ ਹੋ ਗਏ ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਸਾਡੀ ਇਸ ਵਿੱਚ ਹੈਲਪ ਕਰੇ ਅਤੇ ਜਿਹੜੀਆਂ ਗਲੀਆਂ ਦੀ ਸੀਵਰੇਜ ਨੂੰ ਵੀ ਠੀਕ ਕੀਤਾ ਜਾਵੇ ਅਤੇ ਸਾਡੇ ਕੰਧਾਂ ਦਾ ਵੀ ਪੂਰਾ ਧਿਆਨ ਰੱਖਿਆ ਇਹ ਜਿਹੜਾ ਸੀਵਰੇਜ ਆ ਨਵਾਂ ਪਿਆ ਜਾਂ ਪੁਰਾਣਾ ਸੀ ਇਹ ਜਿਹੜਾ ਅਸੀਂ ਸੀਵਰੇਜ ਖੁਲਾ ਕੇ ਵੀ ਦੇਖਿਆ ਉਹਨਾਂ ਦੇ ਅਤੇ ਉਹਦੀਆਂ ਜਿਹੜੀਆਂ ਇੱਟਾਂ ਵੀ ਆ ਜਿਹੜੀਆਂ ਉਹ ਵੀ ਐਨ ਗਲੀਆਂ ਪਈਆਂ ਹੁਣ ਉਹ ਤਾਂ ਉਹਨਾਂ ਨੇ ਦੇਖਣਾ ਕਿ ਇਹ ਪਿਆ ਤਾਂ ਥੋੜ੍ਹੀ ਦੇਰੀ ਹੋਈ ਆ ਪਰ 2-3 ਸਾਲਾਂ ਤੋਂ ਤਾਂ ਸਾਡੀਆਂ ਕੰਧਾਂ ਨੂੰ ਹੀ ਖਾ ਰਿਹਾ ਆ ਘਰ ਕਿੰਨੇ ਕੁ ਘਰ ਹੋਣਗੇ ਮਹੱਲੇ ਦੇ ਵਿੱਚ ਸਾਡੇ ਮਹੱਲੇ ਵਿੱਚ 10-12 ਘਰ ਐਸੇ ਹੈਗੇ ਆ ਕਿ ਜਿਨ੍ਹਾਂ ਦੀਆਂ ਐਨ ਕੰਧਾਂ ਥੱਲੇ ਡਿੱਗ ਜਾ ਰਹੀ ਕੀ ਨਾਮ ਸਰ ਮੇਰਾ ਨਾਮ ਰਜਿੰਦਰ ਕੁਮਾਰ ਹੈ ਜੀ ਮੈਂ ਮੁਹੱਲਾ ਕ੍ਰਿਸ਼ਨਾਪੁਰੀ ਦਾ ਵਾਸੀ ਹਾਂ ਇੱਥੇ ਮੈਂ 2007 ਤੋਂ ਰਹਿ ਰਿਹਾ 2007 ਦੇ ਵਿੱਚ ਮੈਂ ਮਕਾਨ ਬਣਵਾਇਆ ਸੀਗਾ ਤੇ ਇਸ ਮਕਾਨ ਦਾ ਤਕਰੀਬਨ ਪਿਛਲੇ 2.5-3 ਸਾਲ ਤੋਂ ਇਹਦੇ ਵਿੱਚ ਸਾਰੀਆਂ ਦੀਵਾਰਾਂ ਦੇ ਵਿੱਚ ਤੇੜਾਂ ਆਉਣੀਆਂ ਸ਼ੁਰੂ ਹੋ ਗਈਆਂ ਫਰਸ਼ ਦੱਬਣੇ ਸ਼ੁਰੂ ਹੋ ਗਏ ਆ ਤੇ ਬਹੁਤ ਦੁਖੀ ਹੈਗੇ ਆ ਫਰਸ਼ ਕਈ ਵਾਰੀ ਆਪਾਂ ਟੋਇਆ ਪ੍ਰਭਾਵ ਹੀ ਲਿਆ ਵਾ ਉਸ ਤੋਂ ਬਾਅਦ ਫਿਰ ਫਰਸ਼ ਜਿਹੜੇ ਆ ਫਿਰ ਟੁੱਟਣੇ ਸ਼ੁਰੂ ਹੋ ਗਏ ਆ ਔਰ ਦਰਾਰਾਂ ਕੰਧਾਂ ਦੇ ਵਿੱਚ ਇੰਨੀਆਂ ਵੱਡੀਆਂ ਉਹ ਛੱਤਾਂ ਦੇ ਵਿੱਚ ਦਰਾਰਾਂ ਆ ਗਈਆਂ ਰਾਤ ਨੂੰ ਸੌਣ ਤੋਂ ਵੀ ਔਖਾ ਹੋ ਜਾਂਦਾ ਜੇ ਮੀਂਹ ਆ ਜਾਏ ਤਾਂ ਸਾਰੀ ਰਾਤ ਲੱਭਦੇ ਫਿਰੀਦਾ ਜਗ੍ਹਾ ਕਿਹੜੀ ਲੱਭੀ ਹੈ ਕਿੱਥੇ ਸੌਣਾ ਬਿਸਤਰੇ ਗੱਦੇ ਰਜਾਈਆਂ ਚਾਦਰਾਂ ਸਭ ਕੁਝ ਗਿੱਲਾ ਹੋ ਜਾਂਦਾ ਤੇ ਬਹੁਤ ਦੁਖੀ ਆ ਸਰਕਾਰ ਨੂੰ ਅਪੀਲ ਕਰਦੇ ਆ ਕਿ ਇਹਦਾ ਕੋਈ ਹੱਲ ਕੀਤਾ ਜਾਏ ਮੇਰੇ ਸਾਰੇ ਮੁਹੱਲੇ 'ਚ ਹਾਲ ਵੀ ਇਹੀ ਆ ਆਂਢ ਗੁਆਂਢ ਜਿੰਨੇ ਵੀ ਘਰ ਆ ਸਾਰਿਆਂ ਨੂੰ ਇਹੀ ਸਮੱਸਿਆ ਆ ਰਹੀ ਆ ਕਿ ਕਿਸੇ ਦੇ ਵੀ ਘਰ ਦੇ ਵਿੱਚ ਵੀ ਕੋਈ ਵੀ ਕੰਧ ਸਾਬਤ ਨਹੀਂ ਬਚੀ ਹੈਗੀ ਨਗਰ ਕੌਂਸਲ ਦਫ਼ਤਰ ਵਗੈਰਾ ਤੁਸੀਂ ਜਾ ਕੇ ਮਿਲਿਓ ਕਿਤੇ ਨਹੀਂ ਅਸੀਂ ਆਪਣੇ ਗਵਾਂਢੀ ਊਸ਼ਾ ਭੈਣ ਜੀ ਹੈਗੇ ਆ ਉਹ NGO ਦੇ ਮੈਂਬਰ ਨੇ ਉਹਨਾਂ ਨੂੰ ਕਿਹਾ ਸੀਗਾ ਉਹਨਾਂ ਨੇ ਕੰਪਲੇਂਟ ਕਰਕੇ ਆਏ ਸੀ ਕੋਈ ਉਤਵਾ ਸਵਾਈ ਨਹੀਂ ਹੋਈ ਕੰਪਲੇਂਟ ਤੋਂ ਬਾਅਦ ਜੀ ਨਹੀਂ ਜੀ ਹਰਕੇਸ਼ ਨਹਿਰਾ ਨਿਵਾਸੀ ਕ੍ਰਿਸ਼ਨਾਪੁਰੀ ਮੁਹੱਲਾ
साडे फैमिलीज़ दे सारे दे इत्थे ब्रदर्स दे मकान है जिहड़े बुरी तरह अपने दीवारां थल्लों पानी सीवरेज दा बढ़ के पानी फर्श डाउन हो गए, दीवारां इंचां च त्रेड़ां आ गईआं, दुआरा भरन दे बावजूद फिर दुआरा त्रेड़ां आ रही हैं, ते सारे महल्ले वाले बहुत बुरी तरह इहदे ते सोक च हैं वी कोई कल्लों कोई बारिश दा ज़्यादा सीवरेज होर पानी आ गया, दो दो तीन तीन फुट तां हुण वी उहदे च टोए जिहड़े भर होए हैं दुआरा लोगों ने भरे हैं, फर्श कितने उच्चा हो जाता कितने नीवा हो जाता, गली की पोजीशन भी यही है भी दो दो फुट डेढ़ फुट नीवे हो गई, जिहड़ियां सीवरेज का पानी टुट के दीवारां दे नाल लोगों के अंदर बढ़ गया। ठीक है, बार बार प्रशासन के पहले उरली प्रधान जी ने भी दिखाया सी लिया के, तो फिर कमेटी वाले इत्थे कुछ सज्जना ने लेडीज़ ने NGO ने इन्हां दे नोटिस भी लिया, कुछ शिकायत भी अपने लिख के भी दिता इन्हां नूं, पर कोई भी प्रॉब्लम नहीं हुई, लोग अपने आप इन्हूं ठीक करवा रहे हैं बुरी तरह। देखो कोई भी वड्डा नुकसान हो गया कोई जान माल का, ये तो इदा लगता जिम्मे जोशी मठ च होया वह इतने माची वाले इस कॉर्नर से कृष्णापुरी मोहल्ले च होजूगा, फिर भी असं रिक्वेस्ट करते हैं भी इनू जल्दी जल्दी ठीक कराया जाए, अगर कोई जान माल का नुकसान होया तो प्रशासन यदा जिम्मेवार रहेगा। ये बार बार रिक्वेस्ट होने के बावजूद अज भी तुम अभी मौका इन्हों अपने टक्कर साहब न और इतने इन्होंने पत्रकारों को बुला के दिखाया है भी ये की पोजिशन है, ये वर्स्ट पोजिशन है, इतने 15-17 मकान तो जिहड़े पिक्चर च आ चुके हैं, जो तेड़ां आ गई, कुछ लोगों ने दीवारां बदलतियां, फर्श तोड़ के दुआरा बनाए, उसके बावजूद फिर फर्श थले बैठ रहे हैं, कुछ मकानों हूँ नवा आ रहा हो रहा स्टार्ट हो रहा कम, एक तो ईवन एक बेचारा लेबर आदमी का तैयारी करके जिन्हें मकान बनाया वह मकान भी थले बैठ गया। मंग तो यही है भी ये प्रशासन ये वाल गौर करे सीरीयसली लवे ता जो लोगों को ये किसी जान माल का नुकसान ना हो जाए। लिखती तौर पर महल्ले लगे भी रिटर्न कंप्लेट इन्होंने दिखती है काफ़ी साल डेढ़ साल पहला। ठीक है ना, उसके कोई कोई भी अजे तक रिएक्ट नहीं हुआ, एक बार प्रधान जी आए थे मेरे ना इतने आके देखे है, लेकिन कोई ये कोई अगे कोई कार्रवाई नहीं हुई है। ये 1.5-2 साल तो हो रहा है, ये आहिस्ता आहिस्ता मतलब ये वाधे जाते हैं गैप, फर्श बैठते जाते हैं, ईवन एक बंदे के घर का टोआ इन्ना आ गया उन्होंने बच्चा गिर गया उसके बिचों उन्हें चक्या उन्होंने बिचों,